ਉਹਨੂੰ ਅਸੀਂ ਆ ਗਏ ਪਿੰਡ ਦੇ ਵਿੱਚ ਰੇਜ਼ਬਰੀ ਪਿੰਡ ਦੇਖੋ ਵਧੀਆ ਆ ਕੁਆਇਟ ਜਿਹਾ ਯਾਰ ਉੱਥੇ ਭੀੜ ਵਾਸਤੇ ਭੀੜ ਭੜਕੇ ਆਈ ਡੋਨਟ ਲਾਈਕ ਦੈਟ ਦ ਕਰਾਊਡਡ ਜਿਹਾ ਨਹੀਂ ਲੱਗਦਾ ਡਾਊਨਟਾਊਨ ਇਟਸ ਲਾਈਕ ਪਿੰਡ ਨੋ ਹਾਂਜੀ ਹਾਂਜੀ ਸਹੀ ਹੈ ਇਹ ਜਦੋਂ ਅਸੀਂ ਆਏ ਸੀ ਉਸ ਟਾਈਮ ਤੇ ਲਾਈਕ ਦੂਸਰਾ ਮੇਲਾ ਸਾਰੇ ਗੋਰੇ ਸੀ ਬਹੁਤ ਘੱਟ ਦੇਖੋ ਨੰਬਰ ਕਈ ਸੰਦੂ ਤੇ ਦੇਸੀਆਂ ਨੇ ਸਾਗ ਬਣਾਇਆ ਗੋਰੇ ਭੱਜ ਗਏ ਇਹ ਦੇਖੋ ਇਹ ਰੇਜ਼ਬਰੀ ਦਾ ਕ੍ਰਿਕਟ ਕਲੱਬ ਸੱਚੀ ਬਸ ਸਾਹਮਣੇ ਦੇ ਵਧੀਆ ਤੁਸੀਂ ਪੀ ਸਕਦੇ ਹੋ ਉਹ ਸਾਡੇ ਵੀ ਕਰਦੀ ਐਡਮਿਟ ਪਾਰਕ ਕੀ ਪਹਿਲਾਂ ਉੱਪਰ ਲਿਖ ਵੀ ਕਰਦੇ ਇਹ ਰੇਜ਼ਬਰੀ ਦਾ ਪਬ ਦ ਜੋਰਜ ਕਿਦਾਂ ਦੇ old building ਸਾਡੇ ਚ ਫੈਮਿਲੀ ਸਕੂਲ ਕਿੰਨੀ ਕਲਾਸ ਤੱਕ ਹੁੰਦਾ I think up to 10 ਸਾਲ ਹਾਈ ਸਕੂਲ ਆ ਜਾਂਦਾ ਸੀ ਹਾਂ ਤੇ ਉਹ 5ਵੀਂ 6ਵੀਂ ਤੱਕ maybe up to grade 6. ਸਾਡੇ ਹੈ grade 6 then high school ਹੋ ਗਿਆ 6 to 10 Junior high. 6 to 9 junior high sorry 6 to 9 area road Raisbury Sorry, wait. Okay, done. ਚੈੱਕ ਕਰ ਲੈ ਤੇ ਅਸੀਂ ਬਾਹਰ ਬਾਅਦ ਚ ਨਿਕਲਦੇ ਭਾਈ ਕਿ ਜਹਾਜ਼ ਹੋਰ ਆ ਗਿਆ ਉਹ ਦੇਖੋ ਤੇ ਲੈਣ ਲੱਗੇ ਨੇ ਉਹ ਦੇਖੋ so it's 208 ਉਹੀ ਲੈ ਕੇ ਕੋਈ ਲੈ ਗਏ ਉਧਰੋਂ ਦੇਖੀ ਦੀ ਆਪਾਂ ਇਹ ਬੋਲਦਾ ਆਹ ਹੈਗਾ ਜਿਹੜਾ ਮਤਲਬ ਜਿਹੜਾ ਐਕਸਪੈਕਟ ਹੈ ਦੂਜਾ ਜਲਦੀ ਦਾ ਰੀਮਿਕਸ ਕੀਤਾ ਇਹਦੇ ਰੈਪ ਕੀਤਾ ਵਾਲੇ ਓਕੇ ਰੈਪ very good song ਇਹਦਾ ਰੈਪਰ ਇਹਗਾ ਵੇਨਸਬਰੀ ਵੇਨਸਬਰੀ Raisbury ਰੇਜ਼ਬਰੀ ਰੇਜ਼ ਹਾਂਜੀ ਹਾਂਜੀ ਇਸ ਦਿਨ ਦੇ ਵਿੱਚ ਉਹ ਟ੍ਰੇਨ ਚੱਲਦਾ ਅੱਛਾ ਤੁਸੀਂ ਲੰਡਨ ਜਾ ਸਕਦੇ ਹੋ that's the same ਵਾਟਰਲੂ ਸਟੇਸ਼ਨ ਕਿਹੜੀ ਜਿਹੜੀ ਫਾਸਟ ਚੱਲਦੀ ਹੈ ਕਾਫੀ ਬਹੁਤ ਹਾਂ GWR ਹਾਂ ਗ੍ਰੇਟ ਵੈਸਟ ਗ੍ਰੇਟ ਵੈਸਟ ਚੱਲਦੀ ਨਾ ਹਾਂ ਉਹ ਫਿਰ ਬਾਹਰ ਆਉਂਦੀ ਹੈ ਨਾ ਇੱਕ ਲੋਕਲ ਨਹੀਂ ਹੈਗੀ ਉਹ ਬਾਹਰ ਸਿਟੀ 'ਚ ਜਾਂਦੀ ਹੈ how old the house is. Yeah. That's what those plaques are. When it was made. They're very old. Indian cuisine. ਇਹ ਫਿਸ਼ ਐਂਡ ਚਿਪ ਆਂਟੀ ਦੀ ਹੈਗੀ ਆ ਪੰਜਾਬੀ ਅੱਛਾ ਮੇਰਾ ਫਿਸ਼ very good The Tesco here too. Right on the left. ਇੱਕ ਹੈਗਾ drunken fish Drunken fish. uh
ਨਹੀਂ ਹਲੇ ਨਹੀਂ ਹੈਰੀ ਦੈਟਸ ਇਨ ਵਿੰਜ਼ਰ ਇਹ ਸਾਲੀ ਦਾ ਘਰ ਹੈ ਨਾ It's a villa house. ਵਿਲਾ ਸਾਹਿਬ ਇਹ ਵਾਲਾ ਇਹ ਹੈ ਹਾਂਜੀ What are they doing on the roof? they're doing construction ਕਾਂਡੂ ਕੀ ਕਰਦੇ ਰਾ मैं तो ये real estate का काम कर रहा हूँ। ਹਾਂਜੀ ये बच्ची कर रहा है जो just doesn't do nothing. ਹੁਣ ਵਿੰਜ਼ਰ ਦਾ ਸਾਈਨ ਆ ਗਿਆ ਦੇਖੋ ਇਹ ਦੇਖੋ ਇਹ ਪੁਰਾਣੇ structure ਦੇਖੋ Tudor these are called the Tudor effect you see the way the ਇੱਥੇ ਲੈਣ ਲੱਗੇ ਹੁੰਦੀ ਤੇ ਪਲੇਨ ਹਾਂ ਉਹ ਬੜੇ ਸ਼ੇਰ ਵੇ Tudor Tudor or train down crossing Right निकलेगा ही यार ना तो माने थे ਉਹੀ river Thames ਆ ਗਈ ਆ ਇੱਥੇ River Thames comes here. ਓਕੇ This is the River Thames. yes if you follow this you'll go to central London ਦੇਖ ਕੇ ਨਾ ਕਾਲਾ ਕਾਲਾ ਪਾਣੀ ਉਹਦਾ ਸਹੀ ਆ ਮਿੱਟੀ ਵਾਲਾ ਉਹ ਲੈਵਲ ਉੱਚਾ ਹੋ ਗਿਆ It's been raining. ਹਾਂਜੀ ਹਾਂ ਉਹ ਕਬੇ ਪਹੁੰਚ ਦੇਖੋ ਭਾਈ ਕਾਸਲ Every second. It's the castle. There you go. Castle Windsor Castle. Hey, ਮੇਰੇ ਬੱਚੇ ਦਾ ਸਕੂਲ ਹੈਗਾ ਓਕੇ See? ਇਹ ਸੇਂਟ ਜੋਰਜਸ ਸਕੂਲ ਆ We left home at 2:08. It's 2:16. Yeah. ਇਹ pub. ਇਹ ਸਕੂਲ ਦਾ ਜਿਹੜਾ ਕਿੰਗ ਇੱਥੇ ਰਹਿੰਦਾ ਤੇ ਹੁਣ ਇਸ ਵੇਲੇ ਰਾਈਟ ਨੂੰ ਹਾਂਜੀ ਕਿੰਗ ਇੱਥੇ ਰਹਿੰਦਾ ਜਿਹਦਾ flag ਉੱਚਾ Flag है ना? ਹਾਂ ਫੇ The flag. It's a king flag. Not a the queen. The king ਦਾ ਆਪਣਾ ਝੰਡਾ ਆ। ਮੈਂ ਸਮਝ ਗਿਆ ਉਹ ਹੁਣ ਹੈ ਨਹੀਂ ਕਹਣਾ ਹੁਣ ਹੈ ਨਹੀਂ ਹੈ। ਇੱਥੇ ਯੂਨੀਅਨ ਜੈਕ ਲੱਗਾ ਹੈ ਤਾਂ ਨਹੀਂ ਤਾਂ ਫਿਰ। ਇਹ ਵੀ We're coming on castles just on our left now. I'm going to take you for a drive, then I'll stop. Oh, yeah, I think I'll do that first. Now, Dick, Allah get please, Brian, Allah please. structured again. ਇਹ ਜਿਹੜਾ ਭਾਂ ਜੋ ਅਨੰਦਪੁਰ ਦਾ ਕਿਲਾ ਹੁੰਦਾ ਜਗੀ ਇਦਾਂ ਦਾ ਮਤਲਬ ਪੁਰਾਣੀ ਬਿਲਡਿੰਗ ਆ ਨਾ ਇਹ ਕੁਛ ਅਜੇ ਹੈ ਅੰਦਰੋਂ ਤਾਂ ਚਮਕਦੀ ਹੋਣੀ ਪਰ ਰਹਿੰਦਾ ਜੀ ਨਹੀਂ it's a house, right? It's his house basically. ਇੱਕ ਇੱਦੇ ਦੇ ਕਿ ਇੱਕ ਬੰਦੇ ਰਹਿੰਦਾ ਇਹ ਨਾਲ ਦੂਜੀ ਵੀ ਰਾਣੀ ਉਹ ਦੂਜਾ ਕਿੱਥੇ ਰਹਿੰਦਾ ਪ੍ਰਿੰਸ ਵਿਲੀਅਮ? I don't He's got his own He castle. must have his own, yeah. ਕਿਹੜਾ ਹੁਣ ਭਾਂ ਜੋ ਲੱਗਦਾ Ah, they left no. ਇੱਥੇ ਵੀ homeless ਦੇਖੋ Homeless, yeah. ਮੈਕਡੋਨਲਡ ਦੇ ਬਾਹਰ ਜ਼ਿਆਦਾ ਹੁੰਦੇ ਮੈਂ ਦੇਖਿਆ ਤੇਰੇ ਦਾ ਵਰਗ ਆਪਾਂ ਲੈ ਦਿੰਦੇ ਆ ਉਹਨਾਂ ਨੂੰ ਕੁਝ ਖਾਣ ਪੀਣ ਨੂੰ ਇਹ ਪਲੇਨ ਦੀ ਲਾਈਨ ਲੱਗੀ ਹੁੰਦੀ ਆ ਹੈ ਹਾਂ ਜਾਂ ਬੱਸ ਨੂੰ ਜਾਂ ਬਸ ਨੂੰ ਹੀ ਆ Duchess of Cambridge ਉਹ ਸਾਡੀ ਦਾ ਮੁੰਡਾ ਵੀ ਲੀਚ ਵੀ ਲਿਆ ਸਾਡਾ ਘਰੇ ਹੀ ਸਮੋਸੇ ਬਣਾਏ ਨੇ ਤੱਕ ਉਹਨੇ ਦੇ ਵਿੱਚ ਕੰਨ ਇਹ ਤਾਂ ਛੋਟੇ ਹੁੰਦੇ ਜਾਂਦੇ ਆਏ ਹੋਆ this area there. You know in London you have to be careful. I see lucky here. This is my kids Eton here. So ਸਾਨੂੰ fucking ਫਿਕਰ ਨਹੀਂ because ਇਹ ਹੈ Queen Victoria. ਅੱਛਾ ਇਹ ਹੈ ਹਾਂਜੀ ਦੇਖੋ
Jesus, ਤੁਸੀਂ ਮੈਨੇ ਜਾਣਾ, you go there. You know where you were taking picture first time? The station. You take See, he's got eye for photography. I'll come with you. ਵਿੰਡਸਰ ਰਾਇਲ ਸ਼ਾਪ ਰਾਇਲ ਇਹ ਉਹ ਰੈਸਟੋਰੈਂਟ ਸੀਗਾ ਵੈਗਨ ਮਾਮਾ ਅੱਛਾ ਕੱਲ ਸਾਨੂੰ ਬਹੁਤ ਮਿਲੇ ਸਨ 2-3 ਮਿਲੇ ਦੇਖੇ ਸੀ ਵਿੰਡਸਰ ਰਾਇਲ ਸਟੇਸ਼ਨ ਏਸ਼ੀਅਨ ਕਿਚਨ ਹੈ Okay, like if you come another weekend, the place is hot. Now मौसम ठंडा है ना, off season. ਯਾ ਉਧਰ ਵੀ ਹੈਗਾ If you come maybe springtime, May. It's very expensive. ਕਿੱਥੇ ਕਿੱਥੇ Not manga, it's like a ਨਹੀਂ ਅੱਛਾ ਵਧੀਆ ਹੋ ਗਿਆ 3 ਦਿਨ ਦੇ ਵਿੱਚ ਤੁਸੀਂ ਸਾਰਾ ਲੰਡਨ ਦੇਖਿਆ ਨਹੀਂ ਪਤਾ ਨਹੀਂ ਮੈਨੂੰ ਪਤਾ ਰੋਟੀ ਦੇ ਨਾਲ ਬੱਚੇ ਨਾਲ ਤੇ ਬੱਚਿਆਂ ਨਾਲ ਥੋੜਾ ਔਖਾ ਹੋ ਜਾਂਦਾ ਕਿਉਂਕਿ ਪਹਿਲਾਂ ਉੱਠਣਾ ਤਿਆਰ ਹੀ ਨਹੀਂ ਹੁੰਦੀ ਹੈ ਹਾਂਜੀ ਹਾਂਜੀ ਨਿਆਣੇ ਤਿਆਰ ਕਰ ਉਹ ਕਰ ਸਮਾਨ ਇਕੱਠਾ ਕਰ ਹਾਂਜੀ ਇਸ ਸਪੋਰਟਸ ਮੇ ਉਪਸ ਬਿਜ਼ਨਸ ਕਿਹੜਾ पंडोरा भी है पंडोरा पैंट के बड़े ला के देखते मैं भी ਬੜੇ ਪੈਸੇ ਇਹਨਾਂ ਨੇ ਦਿੱਤੇ ਪਹਿਲਾਂ ਅਸੀਂ ਸ਼ਾਪ ਜਾਂਦੇ ਸੀ ਫਿਰ ਉਹ ਥੋੜੇ ਬਾਅਦ ਕੋਸਕੋ ਦੇ ਵਿੱਚ ਚੱਲਦੇ ਸੀ ਪੈਂਡੋਰਾ ਫ੍ਰੈਗਰੈਂਸ ਸਬਰੋਸਕੀ ਪੈਂਡੋਰਾ ਇਹ ਵੀ ਹੈਗੇ ਐਡਮਿੰਟਨ ਹੁਣ ਤੁਸੀਂ ਇੱਥੇ ਜਾਣਾ ਮੈਂ ਤਾਂ ਫੋਟੋ ਖਿੱਚਣੀ ਹੈ ਆਏ ਜਾਣਾ ਵਿੰਜ਼ਰ ਓਕੇ ਤਿੰਨੋਂ ਜਾਓ ਇਹਦੇ ਪਿੱਛੇ ਫੋਟੋ ਬੂਥ ਤੋਂ ਕੋਲ ਫੋਟੋ ਖਿੱਚੀ ਹੈ ਉੱਥੇ ਖਿੱਚੇ ਵੈਸੇ ਸੀ 2 ਦਿਨ ਖਿੱਚਣੀ ਸੀ ਆ ਖਿੱਚੀ ਉੱਥੇ ਕਿਉਂਕਿ ਪਿੱਛੇ ਬਿਗ ਬੈਨ ਆ ਜਾਂਦਾ ਤੇ ਮੂਰੇ ਤੁਸੀਂ ਉਹ ਲੈ ਲਈ ਭਾਜੀ ਉਹ ਟ੍ਰੇਨ ਆ ਗਈ ਦੇਖੋ GWR ਉਹ ਨਹੀਂ ਦੂਜੀ ਹੈ ਮੈਨੂੰ ਲੱਗਦਾ ਉਹੀ ਹੈ GWR ਹੀ ਹੈ ਉਹ ਦੇਖੋ
ਤੇ ਬਹੁਤ ਟ੍ਰੇਨ 340 ਕਿਲੋਮੀਟਰ ਦੀ ਸਪੀਡ ਹੈ ਜੀ। ਪਡਿੰਗਟਨ ਸਲੋ 3 ਪਾਉਂਡ ਫੋਰਡ Yeah, so Johnny, if you walk over there, then you might need to go right, then look, and you'll see the Windsor. See the Windsor Castle. But you don't keep going straight, then go right. ਨਹੀਂ ਚੱਲ ਉਹ ਤਾਂ ਰੋਣਾ ਨਹੀਂ। ਇੱਥੋਂ ਇਹਨੇ ਵਾਪਸ ਜਾਣਾ ਐ ਉਰੇ ਆ ਕੇ ਫਿਰ ਜਾਣਾ। ਹਾਂ ਇਹ ਪਡਿੰਗਟਨ ਜਾਣੀ ਹੈ ਭਾਜੀ। ਇਹ ਪਡਿੰਗਟਨ ਇਹ ਉਹੀ ਟ੍ਰੇਨ ਹੈ ਜਿਹੜੀ ਆਪਾਂ ਸਵੇਰੇ ਫਾਸਟ ਵਾਲੀ ਦੇਖੀ ਨਹੀਂ ਹੈਗੀ। ਹਾਂ ਇਹ ਉਹੀ ਹੈ ਦੇਖੋ ਇਹ ਜਾਂਦੀ ਉਹ ਸਪੀਡ ਤੇ ਵਿੰਡਸਰ ਤੱਕ ਆਉਣ ਲਈ ਮਤਲਬ 15 ਪਾਉਂਡ ਆ। ਹੈ ਪਰ ਨਹੀਂ ਲੱਗਦੀ ਪਰ ਪਾਸੇ ਹੀ ਹੈ। ਹਾਂ ਇਹ ਡੀਜ਼ਲ ਵਾਲੀ ਇਲੈਕਟ੍ਰਿਕ ਨਹੀਂ ਹੈਗੀ ਇਹ। ਇੱਥੋਂ ਹੈ ਆ ਮਾਰਕੀਟ ਆ ਥੱਲੇ ਗਾਰਡਨ ਕੈਫੇ। ਕੋਈ ਲੰਡਨ ਦੀ ਵੱਡੀ ਗੱਡੀ ਲੈ ਲੈਂਦੇ ਤਾਂ WhatsApp ਤੇ ਫੋਟੋ ਭੇਜ ਦੇ। ਅਸੀਂ ਤੇਰੀ ਯਾਦ ਪਿਆ ਛੁੱਟੀਆਂ ਬੁੱਕ ਕਰਨੀਆਂ ਭੈਣ ਨੂੰ ਕਹਿੰਦੇ ਰਹਿ ਜੀ ਸਾਨੂੰ ਤਾਂ ਮਿਲਣੀਆਂ ਵੀ ਨਹੀਂ ਮੁੜ ਕੇ। ਨੈਕਸਟ ਈਅਰ ਲਈ ਕੌਣ ਜਿਹੜਾ ਜਿਹਨੇ ਆਣਾ ਉਹ ਇੱਥੇ ਰਹਿੰਦਾ ਪਤਾ ਨਹੀਂ। ਹਾਂਜੀ ਹਾਂਜੀ ਅੱਛਾ ਉਹ ਇੱਥੇ ਰਹਿੰਦਾ। ਹਾਂਜੀ ਡੱਚ ਓਕੇ ਇਹਦਾ ਨੇੜੇ ਹੀ ਆਉਂਦਾ। ਇਹਨੇ ਉਹਦੇ ਘਰੇ ਹੱਜ ਪੈ ਕੇ ਲਾਉਣਾ ਜੁੱਤੀ। ਨਾਲੇ ਦੇਖ ਦੱਸ ਅਸੀਂ ਤਾਂ ਦੱਸਿਆ ਨਹੀਂ ਪਹਿਲਾਂ ਹੀ ਕਿ